सत श्री अकाल साढ़े वालों यानी कि संघा फैमिली वालों अज का जो ब्लॉग है वह हैगा साडा होम टूर का। तो अज तुसी साडा घर देखोगे किदां दा आ। तो हर कोई कहिंदा किन्नियां दे मैसेज आउंदे आ भी तुसी अपना होम टूर दवो होम टूर दवो। तो असीं अज उहनां नूं होम टूर देण लगे ते नाले असीं अपने मनाउण लगे ताडे मम्मी डैडी हुणां नूं ते घर वी सारा दिखावांगे किदां दा सी ਸਾਡਾ ਹੈਗਾ ਜੀ। ਛੋਟਾ ਜਿਹਾ ਘਰ ਆ ਜਿੱਦਾਂ ਦਾ ਵੀ ਹੈਗਾ ਸਾਰੇ ਜਣੇ ਮਤਲਬ ਜਿੱਦਾਂ ਨੋਰਮਲ ਘਰ ਹੁੰਦਾ ਕੋਈ ਇਹ ਨਹੀਂ ਵੀ ਸਾਡੀ ਕੋਠੀ ਟਾਈਪ ਜਿੱਦਾਂ ਆਪਾਂ ਸਾਰੇ ਆ ਜਿੱਦਾਂ ਦਾ ਵੀ ਹੈਗਾ ਤੁਹਾਨੂੰ ਦਿਖਾਵਾਂਗੇ। ਤੇ ਮਿਲਦੇ ਆ ਵੀ ਆਜੋ ਘਰ ਦੇ ਅੰਦਰ ਚੱਲਦੇ ਆ। ਹੈਗਾ ਸਾਡਾ ਵਾਸ਼ਰੂਮ ਹੁਣ ਅੰਦਰੋਂ ਤਾਂ ਸਾਰਿਆਂ ਨੂੰ ਪਤਾ ਜਿੱਦਾਂ ਦੇ ਵਾਸ਼ਰੂਮ ਹੁੰਦੇ ਆ ਆ ਪਹਿਲਾਂ ਆਉਂਦਿਆਂ ਨੂੰ ਜਿੰਨਾ ਥੋੜਾ ਜਿਹਾ ਆਪਣਾ ਬਹਿਣ ਉੱਠਣ ਲਈ ਜਿੱਦਾਂ ਵੀ ਬਾਹਰ ਬੈਠੀ ਤੇ ਜਿੱਦਾਂ ਆਮ ਲੋਕੀ ਵਿਹੜਾ ਕਹਿੰਦੇ ਸਾਡੇ ਤਾਂ ਅੰਡਰਗਰਾਉਂਡ ਨਾ ਕਿ ਆਪਾਂ ਵਿਹੜਾ ਤਾਂ ਨਹੀਂ ਕਹਿ ਸਕਦੇ ਜਿੱਦਾਂ ਸਾਡੀ ਜੌਬ ਦੀ ਕਹਿ ਲੋ ਜਾਂ ਕੁਝ ਵੀ ਨਾਲ ਹੀ ਅਸੀਂ ਇਹਦਾ ਫਰਿੱਜ ਰੱਖੀ ਆ ਭਾਂਡਿਆਂ ਦਾ ਵਾਸ਼ਬੇਸ਼ਨ ਫਿਰ ਕੈਲਟਰ ਐਂਟਰ ਨਾਲ ਹੀ ਰਸੋਈ ਆ ਆ ਸਾਡੀ ਸੋ ਛੋਟੀ ਜੀ ਕਿਚਨ ਆ ਜਿੱਦਾਂ ਨਿੱਕੀ ਜੀ ਅਸੀਂ ਓਪਨ ਕਿਚਨ ਰੱਖੀ ਹੋਈ ਆ ਤੇ डब्बा जिथे मैं दुध पाउना है जिथे पापे हुणियां शुरुआत कीती इक्को ही कमरा हुंदा सी। हौली हौली चलो डैडी भी दुबई गए सी फिर एक दो कमरे बने। नब्बे साल दी उमर ते डैडी नू घटो घट 9-10 साल हो गए जिदा भी मतलब इदा ही बेड रहे ही आ ਤੁਹਾਨੂੰ ਪਤਾ ਚਲੋ ਮਾੜੀ ਮੋਟੀ ਸੇਵਾ ਕਰੀ ਦੀ ਆ ਤੇ 9-10 ਸਾਲ ਨਹੀਂ ਤੇ ਜਦੋਂ ਬੰਦੇ ਨਹੀਂ ਸੇਵਾ ਹੁੰਦੀ ਤੁਹਾਨੂੰ ਪਤਾ ਹੀ ਆ 6 ਮਹੀਨਿਆਂ ਜੀ ਸਾਲ ਚ ਤੇ ਪਰ ਇੰਦਾ ਉੜ ਜਾਂਦਾ ਪਰ ਬਾਪੂ ਸਾਡਾ ਹਜੇ ਪੂਰਾ ਕਾਇਮ ਆ। ਆ ਸਾਡੀ ਹੈਗੀ ਮਾਤਾ ਜੀ ਮੰਮੀ ਨੂੰ ਮਨਾਓ ਜੀ ਤੁਸੀਂ ਹਾਂ ਮੇਰੀ ਮੰਮੀ ਆ ਤੇ ਇਹਨਾਂ ਨੂੰ ਵੀ ਜਿੱਦਾਂ ਪਹਿਲਾਂ ਤਾਂ ਬਹੁਤ ਕੰਮ ਕਰਦੇ ਹੁਣ ਵੀ ਆ ਪਰ ਇਹਨਾਂ ਦੀ ਨਾ ਸਿਹਤ ਨਹੀਂ ਠੀਕ ਰਹਿੰਦੀ ਹੈਗੀ ਪਰ ਘਰੇ ਹੀ ਰਹਿੰਦੇ ਆ ਦਾ ਅੱਗੇ ਪਹਿਲਾਂ ਖੂਨੋਂ ਜਾਂਦੇ ਹੁੰਦੇ ਸੀ ਪਿੰਡੇ ਨਾਲ पार्लर ते गई हुंदी लेट हो जांदी तां मम्मी पिछे रोटी पानी ओ भी चल बाबे दी मेहर होई नहीं तां मम्मी दे रीढ़ दी हड्डी दे दो मणके जिदा खुर गए सीगे मतलब इन्ना वेल गैप पै गया सीगा फिर 6 महीने साल महीने दवाई लगातार दवाई चली तो हुण मड़े तुरन फिरन लगे आ। ये दोने मेरे मम्मी डैडी आ ते ए हैगा इना दा टीवी पापा कहिंदा ना होर टीवी लैणा मतलब नवा ही इही टीवी च रोज मतलब पापे नूं हुंदा वी सारे देखणे जिद्दण असीं सुपरस्टार नूं दे विच आए सी जिहड़ा पापे हुणे डेली देखदे हुंदे टीवी शो मतलब जी टीवी ते जदों असीं विच आ दस्सिया आउणा पापे ने बहुत ज्यादा खुशी कीती। ਹੁਣ ਪਾਪਾ ਤੁਹਾਨੂੰ ਇੱਕ ਛੋਟੀ ਜੀ ਵਧੀਆ ਜੀ ਬੋਲੀ ਗਾਣਾ ਸੁਣਾਉਂਗਾ ਜਿੱਦਾਂ ਪੁਰਾਣੇ ਜਮਾਨੇ ਬੋਲੀਆਂ ਵੀ ਕਹਿੰਦੇ ਆ ਤੇ ਗਾਣਾ ਵੀ ਪਾਪਾ ਸੁਣਾ ਕੋਈ ਹੋਣ ਦੇ ਜਮਾਨੇ ਦਾ ਹੁਣ ਤਾਂ ਆ ਗਿਆ ਨਵਾਂ ਜਮਾਨਾ ਗਏ ਰਿਵਾਜ ਪੁਰਾਣੇ ਫਿਲਮਾਂ ਦੇਖਣ ਜਾਂਦੀਆਂ ਕੁੜੀਆਂ ਪਾ ਕੇ ਫੈਸਲ ਬਾਣੇ ਕੋਟ ਪੈਂਟ ਸਮਾਉਂਦੀਆਂ ਮੁੰਡੇ ਭਾਵੇਂ ਨਹੀਂ ਕਰਦਾਣੇ ਮਾਪਿਆਂ ਦਾ ਹੋਏ ਅਬਦ ਨਹੀਂ ਕਰਦੇ ਜੋ ਅੱਜ ਕੱਲ ਦੇ ਨਿਆਣੇ ਨਾਲ ਪਤੀ ਦੇ ਆਖੇ ਨਾ ਲੱਗਦੇ ਕਰਦੀ ਮਨ ਦੇ ਪਾਣੇ ਗੁਰਬਾਣੀ ਨੂੰ ਕੋਈ ਨਹੀਂ ਸੁਣਦਾ
ਸੁਣਦੇ ਆ ਫਿਲਮੀ ਗਾਣੇ ਜਮਾਨਾ ਕਾਲ ਯੁਗ ਦਾ ਵਿੱਚ ਵਿੱਚ ਕਹਿੰਦੇ ਆ ਲੋਕ ਸਿਆਣੇ ਜਮਾਨਾ ਕਾਲ ਯੁਗ ਦਾ ਵਿੱਚ ਕਹਿੰਦੇ ਆ ਲੋਕ ਸਿਆਣੇ ਜਮਾਨਾ ਕਾਲ ਯੁਗ ਬਾਪੂ ਆਪਾਂ ਇਹਨੇ ਏਦਾਂ ਦੀਆਂ ਬੋਲੀਆਂ ਬਹੁਤ ਆਉਂਦੀਆਂ ਬਹੁਤ ਟੱਪੇ ਆਉਂਦੇ ਆ ਪਾਪਾ ਤੁਸੀਂ ਹੈ ਨਾ ਅਸੀਂ ਜਿਹੜਾ ਬਲੌਗ ਬਣਾਉਂਦੇ ਆ ਜਾਂ ਵੀਡੀਓ ਬਣਾਉਂਦੇ ਆ ਬਾਪੂ ਸਾਡੇ ਨੇ ਸਾਡੀ ਬਹੁਤ ਸਪੋਰਟ ਸਾਨੂੰ ਨੌਤੇ ਦਿੰਦੇ ਲਿਆ ਕਿ ਏਦਾਂ ਵੀਡੀਓ ਬਣਾਓ ਅੱਜ ਏਦਾਂ ਵੀਡੀਓ ਬਣਾਓ ਹਨਾ ਇਸ ਹਿਸਾਬ ਨਾਲ ਰੋਜ਼ ਸਾਨੂੰ ਕੋਈ ਨਾ ਕੋਈ ਇਹਨਾਂ ਨੇ ਦੱਸਣਾ ਬੰਦੇ ਨੂੰ ਹੋ ਜਾਂਦਾ ਵੀ ਤੁਹਾਨੂੰ ਪਤਾ ਹੀ ਆ ਬੰਦਾ ਦਿਲ ਛੱਡ ਜਾਂਦਾ ਅਜੇ ਮੰਮੀ ਸਾਡੀ ਦਿਲ ਛੱਡ ਜਾਂਦੀ ਆ ਪਰ ਬਾਪੂ ਸਾਡੇ ਨੇ ਨਹੀਂ ਦਿਲ ਛੱਡਿਆ ਨਹੀਂ ਮੰਮੀ ਮੰਮੀ ਸਾਡੀ ਦਿਲ ਛੱਡ ਜਾਂਦੀ ਆ ਬਾਬਾ ਸਾਰਿਆਂ ਨੇ ਏਦਾਂ ਬਣਾਈ ਰੱਖੇ ਕਿਉਂਕਿ ਪਿਆਰ ਇੱਥੋਂ ਹੀ ਸ਼ੋਅ ਹੁੰਦਾ ਜਦੋਂ ਆਪਾਂ ਇਕੱਠੇ ਰਹਿੰਦੇ ਹਾਂ ਠੀਕ ਆ ਨਾ ਬਾਹਰ ਜਿੱਦਾਂ ਦਾ ਮਰਜ਼ੀ ਬੰਦਾ ਹੋਵੇ ਜੇ ਇਸ ਬੰਦੇ ਨੇ ਆਪਣੇ ਮਾਂ ਪਿਓ ਦੀ ਨੀ ਸੇਵਾ ਕਰਨੀ ਹੈਨਾ ਜੋ ਮਰਜ਼ੀ ਅੱਜ ਕੱਲ ਦਾ ਇੱਕ ਹੋਰ ਬਹੁਤ ਚੱਲਿਆ ਆਪਣੇ ਮਾਂ ਪਿਓ ਆਪਾਂ ਸਾਂਭਦੇ ਨੇਗੇ ਤੇ ਲੋਕਾਂ ਦੇ ਆਪਾਂ ਘਰੋਂ ਕੋਈ ਪ੍ਰਾਹੁਣਾ ਲੈ ਆਉਣਾ ਜੀ ਘਰ ਜਵਾਈ ਰਹਿ ਲਾ ਜਾਂ ਕਿੱਦਾਂ ਕਰ ਲਾ ਜਦ ਤੁਸੀਂ ਆਪਣੇ ਮਾਂ ਪਿਓ ਨੂੰ ਨੀ ਸਾਂਭਦੇ ਕੋਈ ਬਗਾਨਾ ਮੁੰਡਾ ਆ ਕੇ ਤੁਹਾਡੇ ਮਾਂ ਪਿਓ ਇੱਕ ਦਸ ਤੁਹਾਨੂੰ ਸਾਂਭ ਲਊਗਾ ਇਸ ਲਈ ਆਪਣੇ ਵੀ ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਆ ਤਾਂ ਹੀ ਤੁਹਾਨੂੰ ਗਾਂਹ ਸੇਵਾ ਮਿਲਣੀ ਆ ਨਹੀਂ ਤੇ ਜੇ ਤੁਸੀਂ ਨੀ ਤਾਂ ਫਿਰ ਅਸੀਂ ਪਾਪੇ ਹੁਣੀ ਵੀ ਜਿੱਦਾਂ ਹੁਣ ਮੈਂ ਇੱਥੇ ਰਹਿੰਦੀ ਆ ਮੈਨੂੰ ਕਦੀ ਵੀ ਨੋਹਾ ਵਾਂਗੂ ਨਹੀਂ ਰੱਖਿਆ ਹਮੇਸ਼ਾ ਕੁੜੀਆਂ ਵਾਂਗੂ ਇਹਨਾਂ ਨੇ ਰੱਖਿਆ ਆ ਵੀ ਨੋਹਾ ਵਾਲਾ ਨਾਂ ਸੀ ਰਹਿ ਨਾ ਇਹਨਾਂ ਦੀ ਕੁੜੀ ਹੈਗੀ ਸੀ ਤੇ ਮੈਂ ਹੀ ਕੁੜੀਆਂ ਵਾਂਗੂ ਇਹਨਾਂ ਦੇ ਕੋਲ ਆਈ ਕਿ ਪਾਪਾ ਮੈਂ ਤੇ ਇੱਕ ਗੱਲ ਕਰਦੀ ਆ ਸੋਹਣੇ ਦਾ ਬਣਾ ਦਿੰਦੇ ਨੋਹ ਤੀ ਪਰ ਨੋਹ ਨੂੰ ਵੀ ਪੁੱਛਣਾ ਚਾਹੀਦਾ ਵੀ ਤੂੰ ਧੀ ਨੋਹ ਬਣੀ ਕਿ ਨਹੀਂ ਬਣੀ ਇਹ ਜਰੂਰ ਪਤਾ ਹੋਣਾ ਚਾਹੀਦਾ ਹੁਣ ਜਿਹੜੇ ਸੱਸ ਸਹੁਰਾ ਹੁੰਦੇ ਆ ਉਹ ਆਪਣੀ ਧੀ ਬਣਾ ਲੈਂਦੇ ਆ ਪਰ ਕਈ ਕੁੜੀਆਂ ਜਿਹੜੀਆਂ ਨਾ ਉਹ ਨੀ ਕੁੜੀਆਂ ਬਣਦੀਆਂ ਹੈਗੀਆਂ ਉਹ ਨੌਂ ਵਾਲੀ ਹੀ ਲੈਣ ਦੇ ਵਿੱਚ ਰਹਿੰਦੀਆਂ ਆ ਪਰ ਇੱਕ ਗੱਲ ਜੇ ਆਪਾਂ ਆਪਣਾ ਘਰ ਛੱਡ ਕੇ ਆਏ ਆ ਆਪਾਂ ਨੂੰ ਆਪਣੇ ਜਿੱਦਾਂ ਟੱਬਰ ਦੇ ਵਿੱਚ ਜਿੱਦਾਂ ਆਪਾਂ ਫੈਮਿਲੀ ਚ ਆਉਂਦੇ ਆ ਰਹਿਣਾ ਚਾਹੀਦਾ ਵਾ ਏਦਾਂ ਨੀ ਹੋਣੀ ਚਾਹੀਦੀ ਵੀ ਨਹੀਂ ਵੀ ਮੈਂ ਬਗਾਨੇ ਘਰ ਆ ਜਾਂ ਫਲਾਨਾ ਇਹ ਆਪਣੀ ਵੀ ਸੋਚ ਹੁੰਦੀ ਆ ਕੁਛ ਜਿੱਥੇ ਆਪਾਂ ਰਹਿਣਾ ਸਭ ਤੋਂ ਵੱਡੀ ਸਪੋਰਟ ਆਪਣੇ ਘਰ ਵਾਲੇ ਦੀ ਹੁੰਦੀ ਆ ਉਹ ਸਾਨੂੰ ਤਾਂ ਬਹੁਤ ਆ ਤੇ ਬਾਕੀ ਸਾਡੀ ਫੈਮਿਲੀ ਦੀ ਆ ਤਾਂ ਉਹ ਵੀ ਸਾਨੂੰ ਸਾਰਿਆਂ ਨੂੰ ਬਹੁਤ ਆ ਵਾਧੂ ਘਾਟੂ ਸਮਾਨ ਕੱਪੜੇ ਕੁਪੜੇ ਜਾਂ ਕੁਛ ਵੀ ਏਦਾਂ ਦੀਆਂ ਤੇਲ ਮਾਰੀ ਰੱਖੀ ਹੋਈ ਆ ਆਹ ਬਸ ਇੱਥੇ ਸ਼ੀਸ਼ਾ ਲਾਇਆ ਹੈਰੀ ਲਈ ਆ ਸਾਡਾ ਰੂਮ ਆ ਤਿੰਨਾਂ ਦਾ ਹੀ ਮੇਰਾ ਹੈਰੀ ਦਾ ਤੇ ਸਾਡਾ ਸੰਗਾ ਸਾਹਿਬ ਤੇ ਇਹ ਸਾਡਾ ਰੂਮ ਆ ਜਿੱਦਾਂ ਤੇ ਹਲੇ ਅਸੀਂ ਇਹਦੇ ਵੀ ਰੈਨੋਵੇਸ਼ਨ ਜੀ ਕਰਾਉਣੀ ਸੀਗੀ ਪਰ ਟਾਈਮ ਨਹੀਂ ਹੈਗਾ ਇਹਨਾਂ ਕੋਲ ਵੀ ਨਹੀਂ ਮੇਰੇ ਕੋਲ ਵੀ ਨਹੀਂ ਥੋੜਾ ਜਿਹਾ ਰੁਕ ਕੇ ਅਸੀਂ ਜ਼ਰੂਰ ਜਿੱਦਾਂ ਮਤਲਬ ਆਹ ਵੀ ਕਮਰਾ ਜਿਹੜਾ ਅਸੀਂ ਤਿਆਰ ਪੂਰਾ ਕਰਵਾਵਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਤੇ ਆ ਜਾ ਹੈ ਉੱਧਰ ਆਹ ਐਲ ਸੀ ਡੀ ਲੱਗੀ ਹੋਈ ਹੈ ਇੱਥੇ
ਉੱਪਰ ਨੂੰ ਪੌੜੀ ਜਾਂਦੀ ਪਰ ਉੱਪਰ ਹੈ ਨੀਗਾ ਕੁਛ ਬਸ ਉੱਪਰ ਨਹੀਂ ਆ ਤੇ ਪਰਦੇ ਧੋਤੇ ਆ ਤੇ ਇਸ ਕਰਕੇ ਚਾਦਰ ਲਾਈ ਆ ਤੇ ਆਹ ਪਈ ਆ ਸਾਡੀ ਫਰਿੱਜ ਇੱਕ ਹੋਰ ਆ ਜਿੱਦਾਂ ਕੋਠੇ ਤੇ ਅਸੀਂ ਇਹ ਕਿਤੇ ਯੂਜ ਕਰਨੀ ਹੋਵੇ ਤਾਂ ਕਰ ਲਈਦੀ ਆ ਤੇ ਆਹ ਕੱਪੜੇ ਆ ਕੱਪੜਿਆਂ ਦਾ ਖਲਾਰਾ ਹੈ ਖੁੱਲਾ ਜਿਹਾ ਕਮਰਾ ਇਹ ਵਿਦ ਬਾਥਰੂਮ ਆ ਹਾਂਜੀ ਤੇ ਮਾਲਾ ਇਹ ਇੱਕ ਕਮਰਾ ਸੀ ਪੂਰਾ ਰੈਡੀ ਰੈਡੀ ਕਰਨਾ ਹੈ ਬਸ ਰੈਡੀ ਆ ਬਸ ਸਮਾਨ ਸਮੂਨ ਲਿਆ ਦੇ ਥੋੜਾ ਜਿਹਾ ਕਿਉਂਕਿ ਇੱਕ ਗੱਲ ਇਹ ਵੀ ਆ ਜਿੰਨੇ ਮਰਜ਼ੀ ਕਮਰੇ ਬਣਾ ਲਓ ਜੀ ਜੋ ਸਾਡੇ ਕੋਲ ਸਮ ਸੀ ਉਹ ਜਿਹੜੇ ਦੋ ਥੱਲੇ ਆ ਤੇ ਇੱਕ ਆਪਣੇ ਵਾਲਾ ਨਾ ਸਹੀ ਗੱਲ ਤਿੰਨ ਕਮਰੇ ਚੌਥੇ ਜੇ ਹੁੰਦੇ ਹੀ ਨਾ ਉਹੀ ਬਣਾ ਕੇ ਉਦਾਂ ਹੀ ਆ ਆਹ ਬਸ ਕੱਪੜਿਆਂ ਦੇ ਖਲਾਰੇ ਲਈ ਰੱਖਿਆ ਆ ਕੱਪੜੇ ਆਹ ਅਸੀਂ ਰੱਖਿਆ ਤੇ ਲਸਣ ਇਹ ਦੇਖ ਲਓ ਲਸਣ ਹੈ ਨਾ ਇਦਾਂ ਗੁੱਠੀਆਂ ਬਣਾਵੇ ਤੇ ਖਰਾਬ ਨਹੀਂ ਹੁੰਦੀਆਂ ਇਹ ਗਲਦੀਆਂ ਨਹੀਂ ਪਿਛਲੇ ਸਾਲ ਜਿਹੜਾ ਬੀਜਿਆ ਸੀਗਾ ਇਹਦੀ ਜਿਹੜਾ ਇਦਾਂ ਥੋੜਾ ਜਿਹਾ ਇਦਾਂ ਨਾ ਲੰਬੇ ਰੱਖੇ ਇਹਦੇ ਇਹਨੂੰ ਲੰਬਾਈ ਤੋਂ ਕੱਟੇ ਥੋੜਾ ਜਿਹਾ ਤੇ ਫੇਰ ਗਲਦਾ ਨਹੀਂ ਨਹੀਂ ਤੇ ਛੇਤੀ ਗਲ ਜਾਂਦਾ ਦੇਖ ਲਓ ਹਾਲੇ ਵੀ ਜਿੱਦਾਂ ਐ ਸੁੱਕਾ ਪਿਆ ਵਾ ਪਿਛਲੇ ਸਾਲ ਦਾ ਨਾ ਪਿਛਲੇ ਸਾਲ ਦਾ ਆਹ ਸਾਡੇ ਇੱਧਰ ਜਿੱਦਾਂ ਬਾਹਰ ਉੱਦਾਂ ਬਰਾਂਡਾ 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 ਕਹੀਏ ਨਹੀਂ ਆਹ ਕੀ ਕਹਿੰਦੇ ਹੁੰਦੇ ਆ ਉੱਦਾਂ ਹੀ ਐ ਛੋਟੀ ਜੀ ਬਾਲਕਨੀ ਜੀ ਆਹ ਇੱਥੋਂ ਆ ਜਾ ਗਾਂ ਆ ਜਾ ਆ ਵੀ ਸਾਡਾ ਇਥੋਂ ਸਾਰਾ ਵੀ ਜੋ ਮਤਲਬ ਦੀਂਦਾ ਸਾਰਾ ਕੁਝ ਘਰ ਤੇ ਜਿੱਦਾਂ ਜੋ ਵੀ ਵੀ ਚਾਉਂਦਾ ਜਾਂਦਾ ਸਭ ਕੁਝ ਦੇਖ ਸਕਦੇ ਬਾਕੀ ਹੁਣ ਜਿੱਦਾਂ ਅਸੀਂ ਤੁਹਾਨੂੰ ਆਪਣਾ ਘਰ ਦਿਖਾਇਆ ਅੱਗੇ ਉਹ ਕਿੱਥੇ ਹੁੰਦਾ ਹੈ ਉੱਧਰ ਜਾ ਲੋ ਜੀ ਜਿੱਦਾਂ ਹੁਣ ਅਸੀਂ ਤੁਹਾਨੂੰ ਆਪਣਾ ਘਰ ਦਿਖਾਇਆ ਆ ਇਹ ਸਾਡਾ ਹੈਗਾ ਛੋਟਾ ਜਿਹਾ ਘਰ ਮਤਲਬ ਜੋ ਆਪਾਂ ਹੈਗੇ ਆ ਉਹ ਬਣਾਉਣੇ ਆ ਕੋਈ ਵਾਧੂ ਨਹੀਂ ਹੈ ਨਾ ਵੀ ਨਾ ਵਾਧੂ ਨਾ ਐ ਜੋ ਨਾ ਅਸੀਂ ਜਿੱਦਾਂ ਦੀਆਂ ਵੀਡੀਓ ਵੀ ਬਣਾਉਣੇ ਜਿੱਦਾਂ ਰਹਿੰਦੇ ਆ ਉਦਾਂ ਦੀਆਂ ਵੀਡੀਓ ਬਣਾਉਣੇ ਤਾਂ ਸਾਨੂੰ ਸਾਰੇ ਹੀ ਫੋਲੋਅਰ ਸਾਡੇ ਪਸੰਦ ਵੀ ਬਹੁਤ ਕਰਦੇ ਆ ਕਮੈਂਟ ਕਰਕੇ ਜ਼ਰੂਰ ਦੱਸਿਓ ਅਸੀਂ ਮੰਮੀ ਉਹਨਾਂ ਨੂੰ ਡੈਡੀ ਨੂੰ ਮਿਲਾਇਆ ਕਿੱਦਾਂ ਦਾ ਸੁਭਾਅ ਲੱਗਾ ਉਹਨਾਂ ਦਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਇਹ ਸਾਡਾ ਛੋਟਾ ਜਿਹਾ ਘਰ ਆ ਤੇ ਛੋਟੀ ਜਿਹੀ ਵੀਡੀਓ ਬਣੀ ਆ ਬਾਕੀ ਹੁਣ ਅਗਲੀ ਜਿਹੜੀ ਵੀਡੀਓ ਆ ਉਹ ਵੀ ਹੁਣ ਤੁਹਾਡੇ ਲਈ ਨਵੀਂ ਹੋਰ ਲੈ ਕੇ ਆਵਾਂਗੇ ਆਪਣੇ ਪਰਿਵਾਰ ਨਾਲ ਮਿਲ ਕੇ ਰਿਹਾ ਕਰੋ ਤੇ ਇੱਥੇ ਮਿੰਟ ਦਾ ਕੋਈ ਭਰੋਸਾ ਨਹੀਂ ਨਜ਼ਾਰੇ ਲਓ ਕਈ ਲੋਕ ਕਹਿੰਦੇ ਨੇ ਗੱਲਾਂ ਕਰਦੇ ਕਰੀ ਜਾਣ ਦਿਓ ਆਪਣਾ ਸਾਨੂੰ ਇਹ ਆ ਵੀ ਅਸੀਂ ਵੀਡੀਓ ਕੋਈ ਮਾੜੀ ਨਹੀਂ ਬਣਾਉਣੀ ਵਧੀਆ ਹੀ ਬਣਾਉਣੀ ਆ ਜ਼ਿਆਦਾ ਲੋਕਾਂ ਨੂੰ ਸਾਡਾ ਇਹ ਫਿਕਰ ਆ ਵੀ ਉਹ ਇਹ ਵੀਡੀਓ ਬਾਰੇ ਘੱਟ ਪੁੱਛਦੇ ਆ ਜੋ ਕੀ ਆਉਣ ਲੱਗ ਪਿਆ ਕੀ ਬਣਦਾ ਚਲੋ ਕੋਈ ਕੰਮ ਤਾਂ ਕਰਨਾ ਮਤਲਬ ਹਿਸਾਬ ਕਿਤਾਬ ਇੱਦਾਂ ਵੀ ਹਜੇ ਭਰਾਵਾ ਜੋ ਵੀ ਹੈਗਾ ਤੁਹਾਨੂੰ ਪਤਾ ਹੀ ਹੁੰਦਾ ਜਿਹੜੇ ਲੋਕ ਇਸ ਕੰਮ 'ਚ ਪਏ ਆ ਵੀ ਜਿੱਦਾਂ ਜਿੱਦਾਂ ਕਰਦਾ ਵੀ ਇਹ ਕਮਾਈ ਦਾ ਸਾਧਨ ਨੀਗਾ ਵੀ ਜੇ ਕਮਾਈ ਦਾ ਵੀ ਸਾਧਨ ਹੋਇਆ ਹਜੇ ਕੋਈ ਸਾਧਨ ਨੀਗਾ ਜਦੋਂ ਹੋਇਆ ਤੁਹਾਨੂੰ ਕਰਾਂਗੇ ਸ਼ੇਅਰ ਤੇ ਓਕੇ ਖੁਸ਼ ਰਹੋ ਸਤਿ ਸ਼੍ਰੀ ਅਕਾਲ ਤੇ ਤੰਦਰੁਸਤ ਰਹੋ ਸਾਰੇ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ